You're right, Homer. मेरे नाल ले अजी असी बैठे हाँ हरदेव सिंह दलगीर जी के घरे देव थरीके जिहड़े पंजाब दे मशहूर गीतकार ने ते अज उन्हां नाल कुछ सवाल जवाब करांगे ते उन्हां बारे पुछांगे। मेरा जन्म रवि ऐसे पिंड फैक्ट्रिया 1949 है जन्म वैसे हो सकता भी 40 हो सरकारी रिकॉर्ड है ना जो दाखिल कराया स्कूल उदो कर दिया ने 1949 रखा था मैं लगता 40 का हो शायद तो कर दो बड़ी दादी दाखिल करवा गई थी क्योंकि मास्टर ने पूछ लेना कोई किन्नी उम्र का उन्हें कहता उन्होंने लिखते भाई जी जन्म मैंने जानकारी नहीं पता एक पढ़ाई इस चार जमात मैं ऐसे पिंड पढ़िया तो फिर मैं चार जमात पढ़िया लगता उत्थे मैं ज्ञानी हरि सिंह दिलवर पढ़ाते थे जी पंजाबी के लेख कहानियां लिखी उन्होंने नावल लिखे मैं 30-35 किताबें छपियां मैं उन्होंने को चार जमात पढ़िया मिडल हाई स्कूल जी ये मिडल उत्थे ये हाई स्कूल पढ़निया फिर मैं उत्थे मिडल ही लड़ तो फिर मैं घर में लगता मालवा खालसा हाई स्कूल जो अजक कुड़ियों का खालसा कॉलेज में है ना ये 1955 मेरा स्कूल से मैं 1955 तो लेकर 57 तक उस स्कूल ठीक है तो ये जी लिखण की चेटक लगी ये कदों तो लगी कि तुम पहले ही गीत लिखते सी या पहला कहानियां ये दरअसल गल सी जो मैं ज्ञानी हरि सिंह जो पढ़ता थी वो सानू क्लास में बैठे पढ़ाने तो बाद आपकी किताब की कहानी सुना देनी या उन्होंने कोई अगर लिखा हुआ कविता की सुना वो मैं उन्होंने तो चेटक बहुत ही लगी सी तो मैं उन्होंने दिनों च लिखण लग गया माड़ा मोटा जो भी फिर जो 9वीं जमात मालवा स्कूल चले गया मेरा लिख ना टुटा उन्होंने मिलता रहना ठीक है जी तो मैंने लिखण का शौक शुरू हो गया प्रभावित मैं उन्होंने सुनिया फिर मैं उन्होंने बाल गीत लिखे दिखाने लग गया उन्होंने पसंद आ गया उन्होंने मेरा पहला गीत बाल दरबार साला बुझन ठीक है जी अजैब चित्रकार वो संपादक ही मतलब मैं तो जानता नहीं तो लाहौर वगैरह छाप दिए थे तो उस मौके उन्होंने मेरा गीत उसे भेजता ये गल् कोई है 1958 ठीक है जी 1959 होगा पहला मेरा गीत बाल दरबार शब्द से बच्चा तो मैं शौक हो गया चलने लग गया तो मैं गया मिला गया तो सुनाया गया भेज दी फिर बाल संसार से एक अमृतसर से निकलता इस तरह एक बाल कर साला हूँ इन्हें तो मैं चलता जी मुढ़ले थोड़े जोड़े गुरु हरि सिंह दिलवर ते उस तो बाद गीतकारी दे जो आए फिर किड़े स्टार सारे ये आए हुए ना मैं जो JVT करन चला गया मास्टर ट्रेनिंग का ब्लैक वास्ते ट्रेनिंग करने वास्ते उन्होंने दिन मैंने कहानी लिखना शौक पे गया फिर मैं गीत भी लिखा बच्चा तो कहानी लिखनी शुरू करी ठीक है यानी कि मैं कहानियाँ सुना कर मैं भी कहानी लिखने लग गया वो बड़ा खुश रहा कर अच्छा कहानी असल मैं बेसिकली कहानी लिखनी चाहता सीगा ठीक है जी मेरी कहानी किताबों भी छपी 1960 में मेरी पहली कहानी किताब रवि का पुल छपी हाँ चार किताबें मेरी कहानी छपी हुई वो मैं तो जब पढ़ाने लगे ना 1960 में मल्टीपर्पज हायर स्टडीज लुधियाने इतने डॉक्टर दत्ता मैरमुंडी माइनाथ गुरु के गुरुकुल कारचोरी ये उदो आजाद या सी कि मैरमुंडी फोन का बहुत बड़ा बन गया ना कोई बड़ी पुरानी गलत 1960 के तो कोई बड़ा बड़ा शहर है नहीं से वो मेरा सवाल सी भी मैं जब पढ़ाने जाना वो हायर सैकेंडरी स्कूल मल्टीपर्पज जो नौ लखे से निकले से यही दुकान से बह जाना आँदे छुट्टी करके बह जाना तो उत्थे एक मुंडा सीगा स्योड़े का प्रेम कुमार शर्मा वो आप दी भैन को लुधियाने का सी 10वीं तो पास करके लुधियाने आ गया वो फिर वो दुकान से लाट के बहना सीगा उन्हें दुकान नेड़े सी उत्थे भूमिके प्रेम दे दी तो वो गाउन गाने शौक लगता सी मैनू मैंने पॉसिबल मैं कामरेडा वाले अखबार को पढ़ता पे लोग लहर नवा जो कामरेड से कर दिता भी कामरेड से कामरेड बहन होंगे बड़ी लहर का जो हाँ हाँ वो पढ़ पुढ़ के बस मेरे शौक जा गया वो मैंने डांट दता कहना यार प्रेम कुमार शर्मा कहना सिलेक्ट हो गया चंबी ने कर लिया जी आवाज हो गई जे तू गीत लिख दें तो मैं उन्होंने कहा मैं डॉक्टर साहब मैं गीत लिखा मैं कहानियां लिखी किताबा मेरी छपी कहानियां दो बच्चों ने गीत लिखता यार मैंने गीत भी लिखने नहीं होंगे मैं खास जवाब था मैं तुम हसनपुरी साहब तो लगा वो मैंने दत्ता कहता यार तू लिखनी है जोड़ दे कहना लाइन जोड़नी है
ਮੇਰੇ ਜਿਹੇ ਚ ਆਇਆ ਉਹ ਕਹਿੰਦੇ ਕਿਤੇ ਅਸੀਂ ਗੁਰੂ ਸਾਹਿਬ ਮਗਰ ਫਿਰਾਂਗੇ ਯਾਰ ਤੁਹਾਨੂੰ ਲਿਖਦੇ ਮੈਨੂੰ ਕਹਿਣ ਲੱਗਿਆ ਬਹੁਤਾ ਮਜ਼ਬੂਰ ਕਰਾਂਗੇ ਫਿਰ ਮੈਂ ਉਹ ਗੀਤ ਲਿਖਦੇ ਯਾਰ ਭਾਰਤੀ ਜਿਹੜੀ ਤੁਹਾਨੂੰ ਮੇਲ ਦੇ ਨਾਲ ਮੈਨੂੰ ਕੋਈ ਪਤਾ ਨਹੀਂ ਵੀ ਮੈਂ ਗੀਤ ਲਿਖਤਾ ਉਹ ਪਹਿਲਾ ਗੀਤ ਸੀ ਪਹਿਲਾ ਗੀਤ ਸੀ ਮੇਰਾ ਅੱਛਾ ਉਹ ਚਾਰ ਗੀਤ ਮੈਂ ਉਹਨੂੰ ਲਿਖੇ ਦਿੱਤੇ ਉਹ ਚਾਰੇ ਉਹਨੇ ਰਿਕਾਰਡ ਕਰਾ ਸੀ ਠੀਕ ਹੈ ਜੀ ਜੋ ਐਚ ਐਮ ਬੀ ਰਿਕਾਰਡ ਹੋ ਗਏ ਉਹ ਬੱਜੇ ਆ ਕੇ ਬਨੇਰੇ ਬਣੇ ਮੈਨੂੰ ਉਦੋਂ ਫਿਰ ਗੀਤਾਂ ਬਣੀ ਸ਼ੌਂਕ ਜਾਗ ਪਿਆ ਫਿਰ ਮੈਂ ਹੌਲੀ ਹੌਲੀ ਮੇਰੇ ਗੀਤ ਰਿਕਾਰਡ ਹੁੰਦੇ ਗਏ ਫਿਰ ਮੈਂ ਗੁਰਦੇਵ ਸਿੰਘ ਮਾਨ ਨੂੰ ਉਸਤਾਦ ਧਾਰਿਆ ਵੀ ਮੈਂ ਸਿੱਖਾਂ ਕੁਛ ਇੱਕ ਮਾਨ ਸਾਹਿਬ ਨੇ ਮੈਨੂੰ ਪਿੰਗਲ ਬਾਰੇ ਗਿਆਨ ਦਿੱਤਾ ਅਤੇ ਸ਼ਬਦਾਂ ਬਾਰੇ ਗਿਆਨ ਦਿੱਤਾ ਗੀਤ ਲਿਖਣ ਬਾਰੇ ਦੱਸਿਆ ਵੀ ਗੀਤ ਬੇਟਾ ਆ ਹੁੰਦਾ ਅਤੇ ਗੀਤਾਂ 'ਚ ਮੇਰਾ ਗੁਰੂ ਗੁਰਦੇਵ ਸਿੰਘ ਮਾਨ ਆ ਅਤੇ ਕਹਾਣੀ ਵਿੱਚ ਮੇਰਾ ਗੁਰੂ ਸਿੰਘ ਹਰੀ ਸਿੰਘ ਸਿੰਘ ਅਤੇ ਜੇ ਵੀ ਡੀ ਤੁਸੀਂ ਕਿੱਥੋਂ ਕੀਤੀ ਜੇ ਵੀ ਡੀ ਮੈਂ ਜਗਰਾਵਾਂ ਤੋਂ ਕੀਤੀ ਜਗਰਾਵਾਂ ਤੋਂ ਹਾਂ ਹਾਂ ਅਤੇ ਤੁਹਾਡੀ ਜਿਹੜੀ ਕਹਾਣੀਆਂ ਦੀਆਂ ਕਿਤਾਬਾਂ ਸੀ ਚਾਰ ਉਹਨਾਂ ਦੇ ਕਿਹੜੇ ਕਿਹੜੇ ਕੀ ਕਿਹੜੇ ਨਾਮ ਇੱਕ ਤਾਂ ਹੈਗੀ ਰੋਹੀ ਦਾ ਫੁੱਲ ਪਹਿਲੀ ਕਿਤਾਬ ਹਾਂਜੀ ਫਿਰ ਛੱਬੀ ਮੇਰੀ ਕਹਾਣੀ ਕਿਤਾਬ ਇੱਕ ਸੀ ਕੁੜੀ ਹਾਂਜੀ ਫਿਰ ਛੱਬੀ ਮੇਰੀ ਕਿਤਾਬ ਜਿਹਦੀ ਵਾਹ ਫੜੀਏ ਫਿਰ ਛੱਬੀ ਜੈਲਦਾਰ ਆਫਸਾਈ ਦੇ ਵਿੱਚ ਇਹ ਚਾਰੇ ਛਾਪੀਆਂ ਅੰਮ੍ਰਿਤਸਰ ਵਾਲੇ ਭਾਈ ਜੀ ਮਹਿੰਦਰ ਚੰਦਰ ਸਿੰਘ ਹੁੰਦੇ ਸੀ ਉਹਨਾਂ ਨੇ ਛਾਪੀਆਂ ਸੀ ਅਤੇ ਫਿਰ ਗੀਤ ਜਿਹੜਾ ਇਹ ਪਹਿਲਾਂ ਲਿਖਿਆ ਅਤੇ ਰਿਕਾਰਡ ਜਿਹੜਾ ਤੁਹਾਡਾ ਗੀਤ ਪਹਿਲਾਂ ਕਿਹੜਾ ਹੋਇਆ ਇਹੀ ਪੱਗ ਦੇ ਗਾਉਣ ਦੇ ਉਹੀ ਲਿਖਿਆ ਉਹੀ ਰਿਕਾਰਡ ਹੋ ਗਿਆ ਕਿਹੜੇ ਸੀਗਾ ਗਾਇਕ ਪ੍ਰੇਮ ਕੁਮਾਰ ਸ਼ਰਮਾ ਅਤੇ ਉਸ ਤੋਂ ਬਾਅਦ ਇਹ ਆਪਣੇ ਕੁਲਦੀਪ ਮਾਣਕ ਜੀ ਦੇ ਕਿੱਸੇ ਇਹ ਤਾਂ ਮੇਰੇ ਕੋਲ ਫਿਰ ਬਹੁਤ ਕਾਫੀ ਸਮੇਂ ਬਾਅਦ ਟਕਰਿਆ ਸੀ ਜਾ ਕੇ ਸੱਤਰ ਦੀ ਗੱਲ ਆ ਉਹਨੂੰ ਪਹਿਲਾਂ ਮੇਰੇ ਬਹੁਤ ਗੀਤ ਰਿਕਾਰਡ ਹੋਏ ਸੀ ਨਾ ਜਲਿੰਦਰ ਬੀਬਾ ਨੇ ਗਾਤੇ ਸੀ ਮੇਰੇ ਅਤੇ ਸਦੀਕ ਵੀ ਦੋ ਗੀਤ ਰਿਕਾਰਡ ਕਰ ਬੀਬਾ ਨਾਲ ਚੰਗਮ ਸ਼ਾਂਤੀ ਗਾਇਆ ਸਵਲਤਾ ਕਰਮ ਝੂਰੀ ਯਾਨੀ ਮੇਰੇ ਗੀਤ ਰਿਕਾਰਡ ਸੁਰਿੰਦਰ ਕੌਰ ਨੇ ਮੇਰਾ ਗੀਤ ਗਾਤਾ ਸੀ ਲੇਕਿਨ ਮੇਰੇ ਗੀਤ ਕਾਫੀ ਰਿਕਾਰਡ ਹੋਏ ਇਹ ਮਾਣਕ ਮੈਨੂੰ ਮਿਲਿਆ ਅਣਹੱਤਰ ਦੇ ਵਿੱਚ ਮਿਲਿਆ ਬਸ ਬਣਾਇਆ ਸੀ ਮੇਰਾ ਦੋਸਤ ਸੀ ਗੁਰਦਿਆਲ ਸਿੰਘ ਪੀ ਟੀ ਹਿੱਸੇਆਲ ਦਾ ਉਹ ਬਣਾਉਂਦੇ ਮੇਰੇ ਨਾਲ ਮਲਟੀਪਰਪਸ ਸਕੂਲ ਦੇ ਵਿੱਚ ਉਹ ਮਾਣਕ ਮਿਲਦਾ ਮੁਲਦਾ ਰਿਹਾ ਉਹਨੂੰ ਗਾਉਣ ਦਾ ਸ਼ੌਂਕ ਸੀ ਉਹ ਫਿਰ ਉਹਨੇ ਕਿਹਾ ਮੈਂ ਉਹਨਾਂ ਦਿਨ 'ਚ ਮੈਂ ਟ੍ਰਾਂਸਫਰ ਹੋ ਕੇ ਨਾ ਗਿਆਸਪੁਰ ਚਲੇ ਗਿਆ ਸੀ ਸਾਨੂੰ ਗਿਆਸਪੁਰੇ ਪੜ੍ਹਾਉਣ ਲੱਗਿਆ ਸਾਨੂੰ ਉਹ ਮੈਂ ਆਉਂਦਾ ਆਉਂਦਾ ਰਹਿੰਦਾ ਲੁਧਿਆਣਾ ਜਿੰਨੀ ਵਾਰ ਰਹਿੰਦਾ ਸੀਗਾ ਅਤੇ ਸੁਭਾਸ਼ ਹੀ ਮੇਰਾ ਗਾਉਣ ਵਾਲਿਆਂ ਗਿਆ ਦਫ਼ਤਰਾਂ ਜਾਣਾ ਮਿਲਣਾ ਗਿਲਣਾ ਫਿਰ ਉੱਧਰ ਨੂੰ ਝਟਕ ਲੱਗ ਗਈ ਜਦੋਂ ਰਿਕਾਰਡ ਹੋ ਗਏ ਤਾਂ ਫਿਰ ਗਾਣੇ ਫਿਰ ਉਹ ਇਸ ਕਰਕੇ ਫਿਰ ਮੈਨੂੰ ਮਾਣਕ ਉਹਨੇ ਬਣਾਇਆ ਸੀ ਅਤੇ ਇਹ ਮਲਟੀਪਰਪਸ ਫਿਰ ਕਿੰਨਾ ਚਿਰ ਪੜ੍ਹਾਇਆ ਜੀ ਮੈਂ ਇੱਥੇ ਚਾਰ ਸਾਲ ਪੜ੍ਹਾਇਆ ਅਤੇ ਕੁਦਰਤੀ ਮੈਂ ਵੀ 99 ਤੋਂ ਜਿਹੜੀ ਮੇਰੇ ਪਲੱਸ ਟੂ ਸੀਗੀ 88 ਤੋਂ ਲੈ ਕੇ ਇਹ ਸੁਰਿੰਦਰ ਸ਼ਿੰਦਾ ਵੀ ਉੱਥੇ ਪੜ੍ਹਿਆ ਸੁਰਿੰਦਰ ਸ਼ਿੰਦਾ ਮੇਰੇ ਤੋਂ ਮੈਂ ਚਲਿਆ ਗਿਆ ਟ੍ਰਾਂਸਫਰ ਹੋ ਕੇ ਇਹ ਬਾਅਦ 'ਚ ਪੜ੍ਹਿਆ ਉੱਥੇ ਹਾਂਜੀ 88 ਤੋਂ 99 ਤੱਕ ਮੈਂ ਪਲੱਸ ਟੂ ਕੀਤੀ ਉੱਥੇ ਇੱਥੇ ਹਰ ਸੈਕਿੰਡ ਸਕੂਲ ਮੈਂ ਖੇੜੀ ਤੋਂ ਆਉਂਦਾ ਰਿਹਾ ਮਲਟੀਪਰਪਸ ਹਾਂਜੀ ਅੱਛਾ ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਬਹੁਤ ਸਾਰੇ ਆਪਣੇ ਗਾਇਕਾਂ ਨੇ ਤੁਹਾਨੂੰ ਗਾਇਆ ਅਤੇ ਮਾਣਕ ਜੀ ਨੇ ਬਹੁਤ ਜ਼ਿਆਦਾ ਗਾਇਆ ਅਤੇ ਇਹਦਾ ਕੀ ਰੀਜ਼ਨ ਸੀਗਾ ਅਰੇ ਵੀ ਉਹ ਐਂ ਗੱਲ ਹੋਈ ਨਾ ਵੀ ਮੈਂ ਉਸ ਮੌਕੇ ਵੀ ਜਿਵੇਂ ਹੁਣ ਹਾਲਾਤ ਨੇ ਗਾਇਕੀ ਦੇ ਉਹ ਦਗਾਣੇ ਖੇਤਰ ਦੇ ਵਿੱਚ ਕੁਛ ਗੀਤ ਬਹੁਤ ਮੈਲੇ ਆਉਣ ਲੱਗੇ ਜਿਹੜੇ ਦੂਰੇ ਅਰਥਾਂ ਵਾਲੇ ਸੀ ਇਹਨੂੰ ਲਚਰ ਕਿਹਾ ਜਾਂਦਾ ਉਹ ਮੇਰੇ ਦਿਮਾਗ 'ਚ ਆਇਆ ਵੀ ਯਾਰ ਕੰਮ ਵਿਗੜਦਾ ਜਾਂਦਾ ਅਤੇ ਮਾਣਕ ਜਦੋਂ ਮੈਂ ਸੁਣਿਆ ਮਾਣਕ ਦੀ ਆਵਾਜ਼ ਲੋਕ ਇੱਥੇ ਗਾਉਣ ਵਾਲੇ ਸੀ ਲੋਕ ਮੈਂ ਮਾਣਕ ਨੇ ਪਹਿਲਾਂ ਰਿਕਾਰਡ ਕਰਤਾ ਸੀਗਾ ਜੀਜਾ ਅੱਖੀਆਂ ਦਾ ਮਾਰ ਮੈਂ ਕੱਲ੍ਹ ਦੀ ਕੁੜੀ ਬਾਬੂ ਸਿੰਘ ਮਾਨ ਦਾ ਹਾਂ ਹਰਜਾ ਸੀਮਾ ਨਾਲ ਅਤੇ ਉਹ ਫਿਰ ਮੈਂ ਜਦੋਂ ਮਿਲਿਆ ਇਹਨੂੰ ਮੈਂ ਕਿਹਾ ਤੂੰ ਬਈ ਗਾਣੇ ਛੱਡ ਗਾਉਣੇ ਸੋਲੋ ਛੱਡ ਤੇਰੀ ਆਵਾਜ਼ ਲੋਕ ਹਟਾ ਗਈ ਅਤੇ ਫਿਰ ਇਹਨੇ ਮੈਨੂੰ ਕਿਹਾ ਤੁਸੀਂ ਲਿਖ ਕੇ ਦਿਓ ਮੈਨੂੰ ਮੈਂ ਉਹ ਚਾਰ ਲੋਕ ਇੱਥਾਂ ਲਿਖੀਆਂ ਜਾਂ ਮਤਲਬ ਪੱਤਾ ਦੁਲਿਆ ਵੇ ਟੋਕਰਾ ਚਕਾਈਆਂ ਆਣ ਕੇ ਉਹ ਰਾਜਾ ਰਸਾਲੂ ਅਤੇ ਇੱਕ ਹੋਰ ਸੀ ਉਹਦੇ ਵਿੱਚ ਅਕਲੀ ਹੀਰ ਦੀ ਗੱਲ ਤੇਰੀ ਖਾਤੇ ਛਾਤੇ ਤੱਕ ਆ ਰਹੀ ਪੁੱਤ ਜੋ ਬਸ ਉਹ ਰਿਕਾਰਡ ਹੋਇਆ ਅਤੇ ਉਹ ਰਿਕਾਰਡ ਹੋਇਆ ਚੱਲਿਆ ਬਸ ਉਹ ਨਵੀਂ ਗੱਲ ਸੀ ਕਿਉਂਕਿ ਲੋਕ ਥਾਵਾਂ ਨੂੰ ਪਿੱਛੇ ਜਾਣ ਵਿੱਚ 25 ਸਾਲ ਲੱਗ ਗਏ 25 ਸਾਲ ਹੋਏ ਸੀ ਉਹ ਢਾਡੀ ਸਾਡੇ ਕੋਲ ਜਿਹੜੇ ਗਾਉਂਦੇ ਸੀ ਨਾ ਅਖਾੜਿਆਂ ਦੇ ਵਿੱਚ ਜਾਂ ਧਾਰਮਿਕ ਗਾਉਂਦੇ ਸੀਗੇ ਅਖਾੜਿਆਂ ਵਾਲੇ ਬਹੁਤ ਖਤਮ ਹੋ ਗਏ ਸੀ ਹੈ ਨਹੀਂ ਸੀ ਉਹ ਟਾਵਾਂ ਟਾਵਾਂ ਗਾਉਂਦਾ ਸੀਗਾ ਅਤੇ ਲੋਕ ਪਸੰਦ ਕਰਨ ਗੜੇ ਕਿਉਂਕਿ ਇੱਥੇ ਕਿੱਥੇ ਤਾਂ ਘੁੰਮ ਕੇ ਗਾਉਣਾ ਕਿੱਥੇ ਸਟੇਜ 'ਤੇ ਦੁਕਾਨੇ ਗਾਏ ਜਾ ਰਹੇ ਸੀ ਸੋਲੋ ਵੀ ਗਾਏ ਜਾ ਰਹੇ ਸੀ ਮਾਣਕ ਨੇ ਇੱਕ ਗੱਲ ਵਧੀਆ ਕੀਤੀ ਬਈ ਇਹ ਲੋਕ ਥਾਵਾਂ ਨੂੰ ਸਟੇਜ 'ਤੇ ਖੜ ਗਿਆ ਔਰ ਗਾਇਆ ਤੂੰ ਵੀ ਨਾਲ ਅਤੇ ਲੋਕਾਂ ਨੇ ਬਹੁਤ ਪਸੰਦ ਕੀਤਾ